Bismillahirrahmanirrahim. Assalamualaikum and a very good Sat Shri Akal to all my students. Assalamualaikum to Pakistanis in Pakistani Punjab and Sat Shri Akal to Indians in Indian Punjab. Okay. ਅੱਛਾ ਜੀ, ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਮੈਪ ਨੂੰ ਸਿੱਧਾ ਪੱਧਰਾ ਕਿੱਦਾਂ ਕਰਨਾ ਹੈ। ਠੀਕ ਹੈ, ਮੈਪ ਜਿਹੜਾ ਨਾ ਲਿਸਨਿੰਗ 'ਚ ਆਉਂਦਾ ਹੈ, ਆਮ ਤੌਰ 'ਤੇ ਸੈਕਸ਼ਨ 2 'ਚ ਆਉਂਦਾ ਹੈ। ਕੁਛ ਸਟੂਡੈਂਟਸ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਪ ਵੇਖ ਕੇ ਗਸ਼ ਪੈ ਜਾਂਦੀ ਹੈ, ਕੁਛ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਪ ਵੇਖ ਕੇ ਖੁਸ਼ੀ ਚੜ੍ਹ ਜਾਂਦੀ ਹੈ ਕਿਉਂਕਿ ਉਹਨਾਂ ਨੂੰ ਮੈਪ ਆਉਂਦਾ ਹੈ। ਹੁਣ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਜਿਨ੍ਹਾਂ ਨੂੰ ਗਸ਼ ਪੈਂਦੀ ਹੈ ਉਹਨਾਂ ਦੀ ਗਸ਼ ਨੂੰ ਆਪਾਂ ਕਿੱਦਾਂ ਦੂਰ ਕਰਨਾ ਹੈ। ਉਹਨਾਂ ਦੇ ਮੂੰਹ 'ਤੇ ਪਾਣੀ ਦੇ ਮੈਂ ਹੁਣ ਛਿੱਟੇ ਮਾਰਨ ਲੱਗਾ ਅਤੇ ਫਿਰ ਤੁਹਾਨੂੰ ਮਤਲਬ ਇਸ ਵੀਡੀਓ ਤੋਂ ਬਾਅਦ ਮੈਪ ਤੁਹਾਡੇ ਵਾਸਤੇ ਪ੍ਰੋਬਲਮ ਨਹੀਂ ਰਹੇਗਾ ਅਤੇ ਤੁਸੀਂ ਮੈਪ 'ਚ ਫੁੱਲ ਆਨਸਰਸ ਲਿਆਓਗੇ। ਠੀਕ ਹੈ, ਆਓ ਜੀ ਸਟਾਰਟ ਕਰਨੇ ਆ। ਕੁਐਸਚਨਸ ਨੇ 17 to 20 ਯਾਨੀ 4 ਕੁਐਸਚਨਸ ਨੇ। ਠੀਕ ਹੈ, ਦਿੱਤਾ ਲੇਬਲ ਦਾ ਮੈਪ ਬਿਲੋ। ਠੀਕ ਹੋ ਗਿਆ। ਹੁਣ ਸਭ ਤੋਂ ਪਹਿਲਾਂ ਤੁਸੀਂ ਮੈਪ ਦਾ ਟਾਈਟਲ ਪੜ੍ਹਨਾ ਹੈ। ਮੈਪ ਦਾ ਟਾਈਟਲ ਕੀ ਕਹਿ ਰਿਹਾ ਹੈ? ਹਿੰਚਿੰਗ ਬਰੂਕ ਪਾਰਕ। ਅੱਛਾ ਜੀ, ਹਿੰਚਿੰਗ ਬਰੂਕ ਪਾਰਕ ਹੈ, ਕੋਈ ਪਾਰਕ ਹੈ ਅਤੇ ਸੱਜੇ ਪਾਸੇ ਵੇਖੋ ਦਿੱਤਾ ਇਹਨਾਂ ਨੇ ਨਾਰਥ, ਸਾਊਥ, ਵੈਸਟ, ਈਸਟ। ਹੁਣ ਇਹ ਜੇ ਵੈਸਟ ਦਾ ਵਰਡ ਯੂਜ਼ ਕਰੇਗਾ ਤਾਂ ਖੱਬੇ ਪਾਸੇ ਨੂੰ ਹੋ ਜਾਣਾ ਹੈ, ਜੇ ਈਸਟ ਦਾ ਵਰਡ ਯੂਜ਼ ਕਰੇਗਾ ਤਾਂ ਸੱਜੇ ਨੂੰ ਹੋ ਜਾਣਾ ਹੈ, ਜੇ ਨਾਰਥ ਦਾ ਵਰਡ ਯੂਜ਼ ਕਰੇਗਾ ਤਾਂ ਉਤਲੇ ਪਾਸੇ, ਅਤੇ ਜੇ ਸਾਊਥ ਦਾ ਕਰੇਗਾ ਤਾਂ ਥੱਲੜੇ ਪਾਸੇ। ਠੀਕ ਹੈ, ਅਤੇ ਜੇ ਤੁਸੀਂ ਪੈਨ ਐਂਡ ਪੇਪਰ ਡਿਲੀਵਰਡ ਆਇਲਟਸ ਦੇ ਰਹੇ ਹੋ ਤਾਂ ਖੱਬੇ ਪਾਸੇ ਲਿਖ ਲਓ W ਵੈਸਟ ਦਾ, ਉੱਤੇ ਲਿਖ ਲਓ ਨਾਰਥ ਸਾਈਡ 'ਤੇ, ਸੱਜੇ ਪਾਸੇ ਲਿਖ ਲਓ ਈਸਟ ਅਤੇ ਥੱਲੇ ਲਿਖ ਲਿਓ ਸਾਊਥ। ਇਹਦੇ ਨਾਲ ਇਹ ਹੋਏਗਾ ਕਿ ਤੁਹਾਨੂੰ ਜ਼ਰਾ ਆਸਾਨੀ ਹੋ ਜਾਏਗੀ। ਹੁਣ ਚੀਜ਼ਾਂ ਕੀ ਨੇ ਜਿਹੜੀਆਂ ਦਿੱਤੀਆਂ ਨੇ? ਰਿਫਰੈਸ਼ਮੈਂਟਸ ਨੇ, ਵੈਸਟ ਗੇਟ ਦਿੱਤਾ ਹੈ, ਲੇਕ ਦਿੱਤੀ ਹੈ ਜਿੱਥੇ ਆਪਾਂ ਨਹਾਵਾਂਗੇ ਜਦੋਂ ਆਪਣਾ ਆਇਲਟਸ ਹੋ ਜਾਏਗਾ। ਠੀਕ ਹੈ, ਇਹਦੇ 'ਚ ਆਪਾਂ ਤਾਰੀਆਂ ਲਗਾਵਾਂਗੇ। ਈਸਟ ਗੇਟ ਦਿੱਤਾ ਹੈ। ਇਹ 4 ਚੀਜ਼ਾਂ ਦਿੱਤੀਆਂ ਨੇ, ਬਾਕੀ ABCDEF ਇਹ ਇਹਨਾਂ ਨੇ ਸਾਰਾ ਦਿੱਤਾ ਹੈ। ਹੁਣ ਵੇਖਦੇ ਹਾਂ ਕਿ ਇਹਨੂੰ ਆਪਾਂ ਕਰਨਾ ਕਿੱਦਾਂ। ਸਭ ਤੋਂ ਪਹਿਲਾਂ ਤਾਂ ਇਹ ਵੇਖਣਾ ਕੁਐਸਚਨ ਕੀ ਹੈ 17। ਅੱਛਾ, ਕੁਐਸਚਨ ਪੜ੍ਹਨ ਦੀ ਕੋਈ ਇੰਨੀ ਖਾਸ ਲੋੜ ਨਹੀਂ ਹੈ। ਜੇ ਤੁਸੀਂ ਮੈਪ ਨੂੰ ਹੀ ਵੇਖ ਲਓ ਨਾ, ਜਿਹੜੀਆਂ ਚੀਜ਼ਾਂ ਮੈਂ ਪੜ੍ਹੀਆਂ ਇਹ ਵੇਖਣੀਆਂ ਨੇ। ਕੁਐਸਚਨਸ ਤੇ ਸਿੰਪਲ ਨੇ। 17 ਬਰਡ ਹਾਈਡ, 18 ਡੌਗ ਵਾਕਿੰਗ ਏਰੀਆ। ਵੇਖ ਲਓ ਉਹਨਾਂ ਦੇ ਕੰਟਰੀਜ਼ 'ਚ ਕੁੱਤਿਆਂ ਦੀ ਵਾਕ ਵਾਸਤੇ ਵੀ ਵੱਖਰਾ ਏਰੀਆ ਹੁੰਦਾ ਅਤੇ ਸਾਡੇ ਇੱਥੇ ਕੜਮਸ ਪਈ ਹੈ। ਅੱਛਾ ਜੀ, ਐਨੀਵੇਜ਼ ਮਜ਼ਾਕ ਆਪਣੀ ਜਗ੍ਹਾ 'ਤੇ। ਠੀਕ ਹੈ, ਹੁਣ ਆਪਾਂ ਵੇਖਣਾ ਸਭ ਤੋਂ ਪਹਿਲਾਂ ਬਰਡ ਹਾਈਡ ਕਿੱਥੇ ਆ। ਮੈਪ ਲਈ ਜ਼ਰੂਰੀ ਹੈ ਕਿ ਤੁਸੀਂ ਸਭ ਤੋਂ ਪਹਿਲੇ ਜਿੱਥੋਂ ਉਹ ਗੱਲ ਨੂੰ ਸ਼ੁਰੂ ਕਰ ਰਿਹਾ ਹੈ ਨਾ ਉੱਥੇ ਤੁਸੀਂ ਹੋਵੋ। ਹੁਣ ਉੱਥੇ ਕਿੱਦਾਂ ਹੋਣਾ ਹੈ ਇਹ ਹੁਣ ਮੈਂ ਤੁਹਾਨੂੰ ਦੱਸਣ ਲੱਗਾ। ਹੁਣ ਮੈਨੂੰ ਜ਼ਰਾ ਤੁਸੀਂ ਗੌਰ ਨਾਲ ਸੁਣਨਾ ਹੈ ਅਤੇ ਫਿਰ ਆਪਾਂ ਇਹਦੇ ਆਨਸਰ ਕੱਢਾਂਗੇ। ਅੱਛਾ ਜੀ, ਕਹਿੰਦਾ ਐਂਡ ਫਾਈਨਲੀ I'd like to tell you about our new wildlife area, Hinchinbrook Park. ਅੱਛਾ ਜੀ, ਹੁਣ ਸਾਨੂੰ ਸਮਝ ਆ ਗਈ ਕਿ Hinchinbrook Park ਜਿਹੜਾ ਉਹ ਵਾਈਲਡ ਲਾਈਫ ਏਰੀਆ ਹੈ। ਠੀਕ ਹੈ, ਉੱਥੇ ਵਾਈਲਡ ਲਾਈਫ ਰੱਖੀ ਹੈ, which will be open to the public next month. This slide doesn't really indicate how big it is, but anyway, you can see the 2 gates into the park and the main paths. ਅੱਛਾ ਜੀ, ਇੱਥੋਂ ਤੱਕ ਹਜੇ ਨਾ ਜਨਰਲ ਗੱਲ ਕਰ ਰਿਹਾ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਡੇ ਨਾਲ ਲਾਡੀਆਂ ਕਰ ਰਿਹਾ ਕਿ ਅੱਛਾ ਇਹ ਵੇਖੋ 2 ਗੇਟਸ ਨੇ, ਮੇਨ ਪਾਥ ਹੈ। As you can see, ਹੁਣ ਆਇਆ ਕੰਮ ਦੀ ਗੱਲ ਕਰਨ ਲਈ। ਠੀਕ ਹੈ, ਐਜ਼ ਯੂ ਕੈਨ ਸੀ ਮਤਲਬ ਇਹ ਕਿ ਜਿਸ ਤਰ੍ਹਾਂ ਕਿ ਤੁਸੀਂ ਵੇਖ ਸਕਦੇ ਹੋ, ਅੰਨੇ ਨਹੀਂ ਹੋ ਕੇ। ਐਜ਼ ਯੂ ਕੈਨ ਸੀ there is a lake in the northwest of the park. ਛੇਤੀ ਨਾਲ ਛਾਲ ਮਾਰ ਕੇ ਲੇਕ ਤੇ ਚਲੇ ਜਾਓ। ਇੰਨੇ ਖੰਜਰ ਨੇ ਕੋਈ ਲੇਕ ਤੋਂ ਹੀ ਤੁਹਾਨੂੰ ਪੁਆਇੰਟ ਦੱਸਣਾ। ਹੁਣ ਲੇਕ ਦੇ ਆਸੇ ਪਾਸੇ ਕੀ ਹੈ? ABCD। ਠੀਕ ਹੋ ਗਿਆ, ਤੁਸੀਂ ਛਾਲ ਮਾਰੀ ਤੇ ਲੇਕ ਤੇ ਪਹੁੰਚ ਗਏ। ਅੱਛਾ ਜੀ, ਹੁਣ ਵੇਖਦੇ ਹਾਂ ਲੇਕ ਦੇ ਬਾਰੇ 'ਚ ਕੀ ਕਹਿੰਦਾ। As you can see, there is a lake in the northwest of the park with a bird hide. ਇਹ ਸਾਡਾ ਕੁਐਸਚਨ ਨੰਬਰ 17 ਹੈ। ਠੀਕ ਹੈ, ਵਿਦ ਦਾ ਬਰਡ ਹਾਈਡ ਟੂ ਦਾ ਵੈਸਟ ਆਫ ਇਟ। ਹੁਣ ਲੇਕ ਦੇ ਵੈਸਟ 'ਤੇ ਆਓ, ਯਾਨੀ ਲੇਕ ਦੇ ਖੱਬੇ ਪਾਸੇ ਆਓ ਅਤੇ ਖੱਬੇ ਪਾਸੇ ਤੁਹਾਨੂੰ ਪੁਆਇੰਟ A ਲੱਭੇਗਾ। ਗੱਲ ਸਮਝ ਰਹੇ ਹੋ ਨਾ? ਲੇਕ ਦੇ ਸਾਹਮਣੇ B ਅਤੇ C ਹੈ ਅਤੇ ਲੇਕ ਦਾ ਜਿਹੜਾ ਆਪਣਾ ਨਾਰਥ ਹੈ ਈਸਟ ਹੈ ਉਹ D ਹੈ। ਇਹਨੇ ਬੋਲਿਆ ਵੈਸਟ ਅਤੇ ਇਹ ਹੋ ਗਿਆ ਤੁਹਾਡਾ ਪੁਆਇੰਟ A। ਇਹ ਇਹਦਾ ਆਨਸਰ ਹੋ ਜਾਏਗਾ ਕੁਐਸਚਨ ਨੰਬਰ 17 ਦਾ A। ਅੱਗੇ ਚੱਲਦੇ ਆਪਾਂ। ਅੱਛਾ ਜੀ, ਫਿਰ ਕਹਿੰਦੇ ਸੋ ਇਟ ਵਿਲ ਬੀ ਅ ਨਾਈਸ ਕੁਆਇਟ ਪਲੇਸ ਫॉर ਵਾਚਿੰਗ ਦ ਬਰਡਸ ਔਨ ਦ ਲੇਕ। ਨਾਈਸ ਕੁਆਇਟ ਪਲੇਸ ਹੈ ਅਤੇ ਬਰਡਸ ਹੀ ਵੇਖਣੇ ਨੇ ਆਪਾਂ, ਹੋਰ ਵੀ ਬੜਾ ਕੁਛ ਕਰ ਸਕਦੇ, ਚਿੜੀ ਛਿੱਕਾ ਵੀ ਖੇਡ ਸਕਦੇ ਹਾਂ। ਅੱਛਾ, ਅੱਗੇ ਕੀ ਬੋਲਦਾ ਹੈ? ਕੁਐਸਚਨ ਨੰਬਰ 18। ਹੁਣ ਜ਼ਰਾ ਚੁਕੰਨੇ ਹੋ ਜਾਓ। ਕੁਐਸਚਨ ਨੰਬਰ 18 ਕੀ ਹੈ? ਡੌਗ ਵਾਕਿੰਗ ਏਰੀਆ, ਜਿੱਥੇ ਆਪਾਂ ਕੁੱਤਿਆਂ ਨੂੰ ਨਸਾਉਂਦੇ ਹਾਂ। ਕੁੱਤਿਆਂ ਨੂੰ ਸਾਡੇ ਤਾਂ ਇੱਥੇ ਬੱਚੇ ਉਂਝ ਹੀ ਨਸਾਉਂਦੇ ਨੇ ਵੱਟੇ ਮਾਰ ਕੇ, ਲੇਕਿਨ ਉੱਥੇ ਉਹ ਨਾਲ ਲੈ ਕੇ ਜਾਂਦੇ ਨੇ। ਕੁੱਤਾ ਉਹਨਾਂ ਨੂੰ ਵਾਕ ਕਰਾ ਰਿਹਾ ਹੁੰਦਾ, ਉਹ ਕੁੱਤੇ ਨੂੰ ਵਾਕ ਕਰਾ ਰਹੇ ਹੁੰਦੇ ਨੇ। ਇਹ ਡਿਪੈਂਡ ਕਰਦਾ ਹੈ। ਅੱਛਾ ਜੀ, ਕੁਐਸਚਨ ਨੰਬਰ 18 ਫੇਅਰਲੀ ਕਲੋਜ਼ ਟੂ ਵੇਅਰ ਰਿਫਰੈਸ਼ਮੈਂਟਸ ਆਰ। ਛੇਤੀ ਨਾਲ ਛਾਲ ਮਾਰੋ ਅਤੇ ਰਿਫਰੈਸ਼ਮੈਂਟਸ 'ਤੇ ਆ ਜਾਓ। ਹੁਣ ਇਹਨੇ ਤੁਹਾਨੂੰ ਇਹਦੇ ਆਸੇ ਪਾਸੇ ਕੋਈ ਜਗ੍ਹਾ ਦੱਸਣੀ। ਉਹਨੇ ਬੋਲੇ ਨਾ ਫੇਅਰਲੀ ਕਲੋਜ਼ ਟੂ। ਫੇਅਰਲੀ ਕਲੋਜ਼ ਟੂ ਦਾ ਮਤਲਬ ਹੈ ਉਹਦੇ ਲਾਗੇ ਚਾਗੇ।
ਮੇਰੀ ਪੰਜਾਬੀ ਚੰਗੀ ਹੈ ਨਾ? ਕਮੈਂਟ ਕਰਕੇ ਦੱਸਿਓ ਜੀ। ਫੇਅਰਲੀ ਕਲੋਜ਼ ਟੂ ਵੇਅਰ ਰਿਫਰੈਸ਼ਮੈਂਟਸ ਆਰ ਅਵੇਲੇਬਲ, there is a dog walking area in the southern part of the park, fairly close to southern part। ਹੁਣ ਜ਼ਰਾ ਵੇਖੋ ਧਿਆਨ ਨਾਲ, ਸਾਊਦਰਨ ਪਾਰਟ ਜਿਹੜਾ ਹੈ ਉਹ ਤੁਹਾਨੂੰ ਲੱਭੇਗਾ ਰਿਫਰੈਸ਼ਮੈਂਟਸ ਦੇ ਅੱਗੇ ਜਿੱਥੇ ਆਈ ਆ ਰਿਹਾ ਨਾ, ਉਹ ਯਾਨੀ ਦੇਖੋ ਰਿਫਰੈਸ਼ਮੈਂਟਸ ਦੇ ਥੱਲੇ ਤੇ ਕੋਈ ਜਗ੍ਹਾ ਨਹੀਂ ਹੈ, ਠੀਕ ਹੈ। ਤੇ ਸਾਊਦਰਨ ਪਾਰਟ ਜਿਹੜਾ ਇਹ ਥੱਲੇ ਵਾਲੇ ਪਾਸੇ ਆ, ਮਤਲਬ ਤੁਹਾਡਾ ਵੈਸਟ ਖੱਬੇ ਪਾਸੇ ਹੋ ਗਿਆ, ਈਸਟ ਸੱਜੇ ਪਾਸੇ ਹੋ ਗਿਆ, ਠੀਕ ਹੈ। ਹੁਣ ਜ਼ਰਾ ਧਿਆਨ ਨਾਲ ਸੁਣੋ ਅੱਗੇ ਕੀ ਕਹਿੰਦਾ। Fairly close to where refreshments are available, there is a dog walking area in the southern part of the park, leading off from the path। ਹੁਣ ਇਹ path ਜਿਹੜਾ ਰਸਤਾ ਜਾ ਰਿਹਾ ਨਾ, ਰਸਤੇ ਚੋਂ leading off from the path, and if you just want to sit and relax, you can do that, okay। now ਇਹ ਕੀ ਹੋ ਗਿਆ ਤੁਹਾਡਾ ਜਿਹੜਾ ਪੁਆਇੰਟ ਇਹ ਆਈ ਹੋ ਗਿਆ ਡੌਗ ਵਾਕਿੰਗ ਏਰੀਆ। ਹੁਣ ਇਹ ਨਾ ਕਹੋ ਲੈ ਇਹ ਕਿੱਦਾਂ ਹੋ ਗਿਆ, ਇੱਥੇ ਕੁੱਤੇ ਦੀ ਤਸਵੀਰ ਤੇ ਬਣਾਈ ਨਹੀਂ ਹੋਈ ਉਹਨੇ। ਉਹ ਭਾਈ ਤਸਵੀਰ ਨਹੀਂ ਬਣਾਉਂਦੇ ਕੁੱਤੇ ਦੀ ਉੱਥੇ, ਠੀਕ ਹੈ। 19 ਫਲਾਵਰ ਗਾਰਡਨ। ਹੁਣ ਆਪਾਂ ਲੱਭਣਾ ਹੈ ਕਿ ਫਲਾਵਰ ਗਾਰਡਨ ਕਿੱਥੇ ਆ। ਜੇ ਕੋਈ ਤੁਹਾਨੂੰ ਫੁੱਲ ਤੋੜ ਕੇ ਕਿਸੇ ਨੂੰ ਦੇਣਾ ਪੈ ਜਾਏ, ਕਿਸੇ ਦੇ ਬਾਲਾਂ 'ਚ ਫੁੱਲ ਲਗਾਉਣਾ ਪੈ ਜਾਏ, ਠੀਕ ਹੈ, ਤੇ ਫਿਰ ਕਿੱਦਾਂ ਹੋਊਗਾ ਫਲਾਵਰ ਗਾਰਡਨ। ਹੁਣ ਵੇਖਦੇ ਹਾਂ ਅੱਗੇ ਸਾਨੂੰ ਕਿੱਥੇ ਲੈ ਕੇ ਜਾਂਦਾ। ਕੁਐਸਚਨ ਨੰਬਰ 19 ਹੈ। ਅੱਛਾ ਜੀ, ਫਿਰ ਕਹਿੰਦੇ ਐਂਡ ਇਫ ਯੂ ਜਸਟ ਵਾਂਟ ਟੂ ਸਿਟ ਐਂਡ ਰਿਲੈਕਸ ਯੂ ਕੈਨ ਗੋ ਟੂ ਦਾ ਫਲਾਵਰ ਗਾਰਡਨ। ਇਹ ਵਾਈਲਡ ਲਾਈਫ ਤੋਂ ਜ਼ਿਆਦਾ ਮੈਨੂੰ ਰੋਮਾਂਟਿਕ ਪਾਰਕ ਲੱਗ ਰਿਹਾ। ਹੁੰਦਾ ਨਹੀਂ ਸਾਡੇ ਕੰਟਰੀਜ਼ 'ਚ ਕਿਹੋ ਜਿਹਾ ਪਾਰਕ ਹੁੰਦਾ, ਬੜਾ ਬਦਨਾਮ ਹੁੰਦਾ। ਇਹ ਬਦਨਾਮ ਕਿਉਂ ਹੈ ਜੀ? ਉੱਥੇ ਨੁੱਕਰਾਂ ਬੜੀਆਂ ਨੇ, ਓਲੇ ਬੜੇ ਨੇ, ਝਾੜੀਆਂ ਬੜੀਆਂ ਲੱਗੀਆਂ ਨੇ। ਐਂਡ ਇਫ ਯੂ ਜਸਟ ਵਾਂਟ ਟੂ ਸਿਟ ਐਂਡ ਰਿਲੈਕਸ ਯੂ ਕੈਨ ਗੋ ਟੂ ਦਾ ਫਲਾਵਰ ਗਾਰਡਨ। ਦੈਟਸ ਦਾ ਸਰਕੂਲਰ ਏਰੀਆ, ਗੋਲ ਦਾਇਰਾ, ਠੀਕ ਹੈ। ਕੀ ਕਹਿ ਰਿਹਾ? ਦੈਟਸ ਦਾ ਸਰਕੂਲਰ ਏਰੀਆ। ਪੂਰੇ ਨਕਸ਼ੇ 'ਚ ਇੱਕੋ ਹੀ ਗੋਲ ਦਾਇਰਾ ਬਣਿਆ, ਗੋਲ ਗੋਲ ਘੁੰਮੀ ਜਾਂਦਾ ਹੈ। ਇੱਕ ਉਹ ਪੰਜਾਬੀ ਸੀ ਨਾ, ਉਹਦਾ ਇੰਟਰਨੈਟ ਕੰਮ ਨਹੀਂ ਕਰ ਰਿਹਾ ਸੀ, ਉਹਨੇ ਨਾ ਕੰਪਨੀ ਨੂੰ ਕੰਪਲੇਂਟ ਕੀਤੀ। ਉੱਥੋਂ ਇੱਕ ਬੁੱਢੀ ਨੇ ਫੋਨ ਚੁੱਕਿਆ, ਉਹਨੂੰ ਕਹਿੰਦਾ ਬਾਜੀ ਮੈਂ ਜਦੋਂ ਵੀ ਕੋਈ ਵੀਡੀਓ ਚਲਾਉਂਦਾ ਗੋਲ ਗੋਲ ਘੁੰਮੀ ਜਾਂਦਾ, ਗੋਲ ਗੋਲ ਘੁੰਮੀ ਜਾਂਦਾ। ਤੇ ਇਹ ਗੋਲ ਗੋਲ ਘੁੰਮੀ ਜਾਂਦਾ। ਇਹ ਵੇਖੋ ਇਹ ਆ ਗਿਆ ਸੈਂਟਰ 'ਚ, ਐਫ ਏਰੀਆ। ਕੀ ਕਹਿ ਰਿਹਾ ਹੁਣ? ਕਹਿੰਦੇ ਅੱਛਾ ਜੀ, ਦ ਫਲਾਵਰ ਗਾਰਡਨ ਦੈਟਸ ਦ ਸਰਕੂਲਰ ਏਰੀਆ ਔਨ ਦ ਮੈਪ ਸਰਾਊਂਡਡ ਬਾਏ ਪਾਥਸ। ਹੁਣ ਜਿਹੜੇ ਗੋਲ ਗੋਲ ਦਾਇਰੇ ਨੇ ਇਹ ਪਾਥਸ ਨੇ, ਠੀਕ ਹੈ। ਤੇ ਸਰਾਊਂਡਡ ਏਰੀਆ ਤੇ ਦਰਮਿਆਨ 'ਚ ਕੀ ਆ ਗਿਆ? ਐਫ। ਤੇ ਫਲਾਵਰ ਗਾਰਡਨ ਹੋ ਗਿਆ ਐਫ। ਵਾਕਈ ਓਲਾ ਲੱਗਦਾ ਹੈ, ਆਸੇ ਪਾਸੇ ਇਹਦੇ ਪਾਥ ਬਣਿਆ ਤੇ ਇੱਥੇ ਬੰਦਾ ਜਾ ਕੇ ਆਰਾਮ ਨਾਲ ਸਕੂਨ ਕਰ ਸਕਦਾ। 20 ਵੁਡਡ ਏਰੀਆ। ਹੁਣ ਆਪਾਂ ਵੇਖਣਾ ਵੁਡਡ ਏਰੀਆ ਕਿੱਥੇ ਹੈ। ਅੱਛਾ ਅੱਗੇ ਕੀ ਕਹਿੰਦਾ? ਐਂਡ ਫਾਈਨਲੀ, ਆਖਰੀ ਕੁਐਸਚਨ ਆ ਗਿਆ ਨਾ। ਹੁਣ ਇਹ ਫਾਈਨਲੀ ਜਿਹੜਾ ਨਾ ਇਹਨੂੰ ਆਪਾਂ ਕਹਿੰਦੇ ਆ, ਹਾਂ, ਸਾਈਨ ਪੋਸਟਿੰਗ, ਇਹਨੂੰ ਕਹਿੰਦੇ ਨੇ ਸਾਈਨ ਪੋਸਟਿੰਗ। ਐਂਡ ਫਾਈਨਲੀ ਦੇਰ ਇਜ਼ ਅ ਵੁਡਨ ਏਰੀਆ ਇਨ ਦ ਵੈਸਟਰਨ ਸੈਕਸ਼ਨ। ਹੁਣ ਵੈਸਟ ਕਿੱਥੇ ਆ? ਵੈਸਟ ਜਨਾਬ ਆ ਗਿਆ ਖੱਬੇ ਪਾਸੇ, ਠੀਕ ਹੈ। ਵੈਸਟਰਨ ਸੈਕਸ਼ਨ ਹੈ। ਹੁਣ ਖੱਬੇ ਪਾਸੇ ਇਹ ਅਸੀਂ ਅੱਗੇ ਹੀ ਲਗਾ ਲਿਆ, ਇੱਕ ਚੀਜ਼ ਇੱਕ ਵਾਰੀ ਲੱਗੇਗੀ, ਜਾਂ ਤੇ ਈ ਏ ਤੇ ਜਾਂ ਐਚ ਏ, ਠੀਕ ਹੈ। ਐਚ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹੀਦਾ, ਪੰਜਾਬੀ ਬੋਲਾਂਗਾ ਤੇ ਐਚ ਹੀ ਬੋਲਾਂਗਾ ਨਾ। ਅੱਛਾ ਜੀ, ਹੁਣ ਵੁਡਡ ਏਰੀਆ ਕਿੱਥੇ ਦੱਸ ਰਿਹਾ ਸਾਨੂੰ? ਕਹਿੰਦਾ ਐਂਡ ਫਾਈਨਲੀ there is a wooded area in the western section of the park between two paths। ਵੈਸਟਰਨ ਸੈਕਸ਼ਨ ਤੇ ਆ ਜਾਓ, ਬਿਟਵੀਨ ਟੂ ਪਾਥਸ। ਬਹੁਤ ਆਸਾਨ ਹੈ, ਵੇਖੋ ਦੋ ਪਾਥਸ ਦੇ ਦਰਮਿਆਨ 'ਚ ਈ ਜਿਹੜਾ ਹੈ ਇਹ ਇਹਨਾਂ ਦਾ ਵੁਡਡ ਏਰੀਆ ਹੈ, ਠੀਕ ਹੈ। ਹੁਣ ਇਹ ਕੀ ਹੈ? ਇੱਥੇ ਇੱਕ ਚੀਜ਼ ਹੋਰ ਜ਼ੇਨ 'ਚ ਰੱਖਣੀ ਹੈ, ਜਿਹੜੀ ਪ੍ਰੈਪੋਜੀਸ਼ਨਸ ਨੇ ਨਾ, ਪ੍ਰੈਪੋਜੀਸ਼ਨਸ ਆਫ ਪਲੇਸ, ਪ੍ਰੈਪੋਜੀਸ਼ਨਸ ਆਫ ਲੋਕੇਸ਼ਨ, ਇਹ ਬਹੁਤ ਇੰਪੋਰਟੈਂਟ ਨੇ। ਹੁਣ ਇੱਥੇ ਵੀ ਵੇਖੋ ਇਹਨਾਂ ਨੇ ਕੀ ਦਿੱਤਾ ਹੈ, ਪ੍ਰੈਪੋਜੀਸ਼ਨਸ ਦਿੱਤੀਆਂ ਨੇ। ਇਹ ਜਿਹੜਾ ਬੋਲ ਰਿਹਾ ਨਾ ਲੇ ਕੇ ਪਾਰਕ 'ਚ, ਫਿਰ ਉਹਦੇ ਇਨ ਦੀ ਐਂਡ ਆਫ ਅ ਪਾਥ, ਠੀਕ ਹੈ। ਫਿਰ ਉਸ ਤੋਂ ਬਾਅਦ ਇਹਨੇ ਪ੍ਰੈਪੋਜੀਸ਼ਨ ਯੂਜ਼ ਕੀਤੀ ਹੈ, ਠਹਿਰੋ ਮੈਂ ਤੁਹਾਨੂੰ ਦੱਸਦਾ। ਲੀਡਿੰਗ ਆਫ ਫਰੋਮ ਦਾ ਪਾਥ ਦਾ ਵਰਡ ਆ ਗਿਆ। ਫਿਰ ਦੈਟਸ ਦ ਸਰਕੂਲਰ ਏਰੀਆ ਔਨ ਦਾ ਮੈਪ ਸਰਾਊਂਡਡ, ਇਹ ਵੀ ਪ੍ਰੈਪੋਜੀਸ਼ਨ ਹੈ, ਠੀਕ ਹੈ। ਫਿਰ ਬਿਟਵੀਨ ਵੀ ਪ੍ਰੈਪੋਜੀਸ਼ਨ ਹੈ। ਤੇ ਮੈਪਸ ਵਾਸਤੇ ਤੁਹਾਨੂੰ ਪ੍ਰੈਪੋਜੀਸ਼ਨਸ ਦਾ ਆਉਣਾ ਬਹੁਤ ਜ਼ਰੂਰੀ ਹੈ। ਆਲ ਦ ਬੈਸਟ ਜੀ। ਰਾਂਝਾ ਰਾਜ਼ੀ ਹੋ ਗਿਆ ਤੁਹਾਡਾ, ਠੀਕ ਹੈ। ਕਿ ਜੇ ਤੁਹਾਡਾ ਰਾਂਝਾ ਹੈ ਤੇ ਰਾਂਝਾ ਰਾਜ਼ੀ ਕਰ ਲਓ, ਜੇ ਤੁਹਾਡੀ ਹੀਰ ਹੈ ਤੇ ਹੀਰ ਰਾਜ਼ੀ ਕਰ ਲਓ, ਠੀਕ ਹੈ, ਤੁਹਾਡੀ ਮਰਜ਼ੀ ਹੈ। ਆਲ ਦ ਬੈਸਟ ਗਾਇਜ਼। ਮੇਰੇ ਇਸ ਚੈਨਲ ਤੇ ਖਿੱਚ ਕੇ ਲਿਆਓ ਆਇਲਟਸ ਦੇ ਕੈਂਡੀਡੇਟਸ, ਤਾਂ ਕਿ ਇਹਦੀ ਸਬਸਕ੍ਰਿਪਸ਼ਨ ਵਧੇ, ਵੀਡੀਓਜ਼ ਵੀ ਮੈਂ ਰੈਗੂਲਰ ਪਾਵਾਂਗਾ ਤੁਹਾਡੇ ਵਾਸਤੇ, ਤਾਂ ਕਿ ਤੁਹਾਨੂੰ ਫਾਇਦਾ। ਹੁਣ ਆਪੇ ਦੱਸੋ ਇਮਾਨਦਾਰੀ ਨਾਲ, ਤੁਸੀਂ ਮੇਰੀ ਅੰਗਰੇਜ਼ੀ 'ਚ ਵੀ ਵੀਡੀਓਜ਼ ਵੇਖਦੇ ਹੋ, ਮੈਨੂੰ ਹੁਣ ਇਹ ਦੱਸੋ ਜਿਹੜੇ ਪੰਜਾਬੀ ਬੋਲਣ ਵਾਲੇ ਨੇ, ਤੁਹਾਨੂੰ ਪੰਜਾਬੀ 'ਚ ਬਹੁਤਾ ਸਰੂਰ ਆਉਂਦਾ ਜਾਂ ਅੰਗਰੇਜ਼ੀ 'ਚ ਬਹੁਤਾ ਸਰੂਰ ਆਉਂਦਾ ਹੈ? ਪੰਜਾਬੀ 'ਚ ਸਰੂਰ ਆਉਂਦਾ ਨਾ, ਕਿਸੇ ਨੂੰ ਆਪਾਂ ਗਾਲਾਂ ਵੀ ਕੱਢੀਏ ਨਾ ਅੰਗਰੇਜ਼ੀ 'ਚ, ਯੂ ਇਡੀਅਟ, ਨੌਨਸੈਂਸ, ਬਲੱਡੀ, ਸਕੂਨ ਹੀ ਨਹੀਂ ਆਉਂਦਾ, ਫੀਲਿੰਗ ਹੀ ਨਹੀਂ ਆਉਂਦੀ, ਕੁਛ ਹੁੰਦਾ ਹੀ ਨਹੀਂ ਹੈ ਸਾਨੂੰ। ਤੇ ਜੇ ਉਹਨੂੰ ਕੀ ਅੱਧਰ ਆ ਤੇਰੀ ਮੈਂ, ਫਿਰ ਬੰਦਾ ਕਹਿੰਦਾ ਹਾਂ ਯਾਰ ਹੁਣ ਮੇਰੇ ਦਿਲ 'ਚ ਸਕੂਨ ਹੋ ਗਿਆ ਪੰਜਾਬੀ 'ਚ, ਉਹ ਗਾਲ ਵਾਈ, ਉਹ ਗਾਲ ਵਾਈ। ਤੇ ਫਿਰ ਕਹਿੰਦੇ ਨੇ ਬੂਟਾ
ਗਾਲਾਂ ਕੱਢਦਾ ਹੈ। ਆਲ ਦ ਬੈਸਟ। ਮੈਂ IELTS ਆਨਲਾਈਨ ਵੀ ਪੜਾਉਣਾ ਹੈ। ਜੇ ਤੁਹਾਡੇ 'ਚੋਂ ਕੋਈ ਮੇਰੇ ਕੋਲੋਂ ਆਨਲਾਈਨ IELTS ਪੜ੍ਹਨਾ ਚਾਹੇ, ਮੇਰਾ WhatsApp ਨੰਬਰ ਦਿੱਤਾ ਹੈ, ਉਹਦੇ 'ਤੇ ਤੁਸੀਂ ਰਾਬਤਾ ਕਰ ਸਕਦੇ ਹੋ। ਆਲ ਦ ਬੈਸਟ ਗਾਇਜ਼, ਟੇਕ ਕੇਅਰ, ਅੱਲਾ ਹਾਫਿਜ਼।